टीके दे नाल ही डेथ होई है, ओदा कोई प्रॉब्लम नहीं सी है। सरकार कहंदी टीके लगाओ टीके लगाओ टीके लगवाओ, ए मां बाप दा इकलौता बेटा सी, इहदे पापा बिल्कुल सही नहीं है। मां जिहड़ी बिस्तर तों नहीं उठ सकदी, मां बाप दे हाल देखो, इकलौता बेटा, सानू पता लग्या कि उहदी डेथ होई है, असीं पहुंचे, साडी टीम पहुंची है, तदी दे असीं संस्कार दी तैयारी कर रहे, इहनां दा कोई नहीं है। हुण इन बुजुर्गां दा कौन करेगा सहारा? क्या सरकार बनेगी सहारा इहनां दा? अमृतसर च रहिंदे एक नौजवान दी भेत भरे हालातां च अचानक मौत होई है। परिवारक मैंबरां दा कहना है कि मौत कोरोना दी वैक्सीन लगाउण तों बाद होई है। उन्हां दा दोष है कि कोरोना वैक्सीन दे करके ही उन्हां दा पुत्तर अज दुनिया दे विच नहीं रहा है। फिलहाल मौके ते पहुंची सेहत अधिकारियों दी टीम ने इस गल तों इनकार किया है, पर जांच आरंभ दित्ती है। अधिकारियों ने कोरोना वैक्सीन नाल मौत होण दी गल नूं जल्दबाजी करार दिता है। उन्हां कहा कि इसका पोस्टमार्टम करवाया जाएगा ते उसकी रिपोर्ट आउण ते ही इस गल दी पुष्टि हो सकेगी कि इसकी मौत क्यों हुई है। उधर पुलिस ने भी इस मामले की जांच शुरू कर दी है। राज कुमार भाटी है। ਕਿਹੜਾ ਇਲਾਕਾ ਜੀ? ਇਲਾਕਾ ਅਜੀਤ ਨਗਰ। ਹਾਂਜੀ, ਕੀ ਹੋਇਆ ਜੀ? ਹਾਂਜੀ, ਕੀ ਗੱਲ ਹੋਈ ਹੈ ਜੀ? ਇਹ ਕੱਲ੍ਹ ਇਹਨੇ ਘਰੋਂ ਗਿਆ ਸੀ ਕੰਮ ਵਾਸਤੇ, ਅਤੇ ਉੱਥੇ ਆਪਣਾ ਕੀ ਨਾਮ ਆ ਮਨ ਵਾਲੇ ਬੈਸਟ ਆਪਣੇ ਉੱਥੇ ਨੌਕਰੀ ਕਰਨ ਵਾਸਤੇ ਗਿਆ ਸੀ। ਉਹ ਕਹਿੰਦੇ ਜੀ ਟੀਕਾ ਲਵਾ ਕੇ ਲਿਆਓ ਕਰੋਨਾ ਦਾ। ਇਹ ਟੀਕਾ ਲਵਾਉਣ ਗਿਆ ਉੱਥੇ ਆਪਣਾ ਕੀ ਨਾਮ ਮਨ ਵਾਲੇ, ਉੱਥੇ ਟੀਕਾ ਲਵਾ ਕੇ ਲਿਆਇਆ, ਅਤੇ ਉੱਥੋਂ ਆਣ ਕੇ ਮੁੜ ਕੇ ਘਰ ਆਇਆ ਅਤੇ ਕਹਿੰਦਾ ਮੈਨੂੰ ਘਬਰਾਹਟ ਬੜੀ ਪੈਣ ਰਹੀ ਹੈਗੀ ਹੈ, ਅਤੇ ਇਹਨੇ ਰਾਤ ਨੂੰ ਰੋਟੀ ਖਾਧੀ ਹੈ। ਉਸ ਤੋਂ ਬਾਅਦ ਇਹਦੇ ਇੱਕਦਮ ਇਹਦਾ ਬਲੱਡ ਪ੍ਰੈਸ਼ਰ ਵੱਧ ਗਿਆ। ਬਲੱਡ ਪ੍ਰੈਸ਼ਰ ਵਧਣ ਤੋਂ ਬਾਅਦ ਫਿਰ ਇਹਨੇ ਥੋੜ੍ਹੇ ਚਿਰ ਬਾਅਦ ਫਿਰ ਕਹਿੰਦਾ ਮੇਰਾ ਬਲੱਡ ਪ੍ਰੈਸ਼ਰ ਘੱਟਦਾ ਪਿਆ ਵਾ, ਫਿਰ ਇਹਦਾ ਘਬਰਾਹਟ ਇਹਨੂੰ ਜ਼ਿਆਦਾ ਪੈਣ ਲੱਗ ਪਈ। ਉਹ ਤੋਂ ਪੈਣ ਤੋਂ ਬਾਅਦ ਇਹਨੂੰ ਹੋਸ਼ ਨਹੀਂ ਰਹੀ, ਇਹਦਾ ਕੀ ਹੋਇਆ, ਇੱਕਦਮ ਹੀ ਇਹਦਾ ਸਾਹ ਬੰਦ ਹੋ ਗਿਆ। ਹਾਂਜੀ, ਟੀਕੇ ਦੇ ਨਾਲ ਹੀ ਡੈਥ ਹੋਈ ਹੈ ਇਹਨੂੰ, ਉਹਦਾ ਕੋਈ ਪ੍ਰੋਬਲਮ ਨਹੀਂ ਸੀ ਹੈਗੀ ਕੋਈ। ਕਿੰਨੀ ਉਮਰ ਹੈ ਜੀ? ਇਹਦੀ ਉਮਰ 39 ਸਾਲ ਦੀ ਹੈ। ਕੀ ਨਾਮ ਹੈ? ਇਹਦਾ ਨਾਮ ਹੈ ਵਿਨੋਦ ਭਾਟੀਆ। ਕੀ ਮੰਗ ਕੀ ਕਰਦੇ ਹੁਣ ਤੁਸੀਂ ਸਰਕਾਰ ਕੋਲ? ਹਾਂਜੀ, ਸਰਕਾਰ ਕੋਲ ਕੀ ਮੰਗ ਕਰਦੇ ਹੁਣ ਤੁਸੀਂ? ਸਰਕਾਰ ਤੋਂ ਮੰਗ ਕਰਦੇ ਆ, ਸਾਡਾ ਹੁਣ ਸਹਾਰਾ ਕੌਣ ਹੈਗਾ? ਸਾਡਾ ਇਹੋ ਸਹਾਰਾ ਸੀਗਾ, ਇਹੋ ਸਾਡਾ ਦੇਖਭਾਲ ਕਰਦਾ ਸੀ। ਮੈਨੂੰ ਬ੍ਰੇਨ ਹੈਮਰਜ ਦੀ ਪ੍ਰੋਬਲਮ ਹੈ, ਅਤੇ ਮੇਰੀ ਪਤਨੀ ਨੂੰ ਉਹ ਪੈਰਾਲਾਈਜ਼ ਆ, ਉਹ ਕੁਛ ਚੱਲ ਫਿਰ ਨਹੀਂ ਸਕਦੀ ਕਿਸੇ ਪਾਸੇ ਨਹੀਂ। ਇਹ ਸਾਨੂੰ ਇਹ ਸੰਭਾਲਦਾ ਸੀਗਾ, ਸਾਡਾ ਸਭ ਕੁਛ ਕਰਦਾ ਸੀਗਾ। ਹੁਣ ਇਹ ਦੱਸੋ ਸਾਡਾ, ਸਾਨੂੰ ਕੌਣ ਦੇਖੇਗਾ, ਕੌਣ ਸਾਡਾ ਸਹਾਰਾ ਬਣੇਗਾ, ਅਸੀਂ ਕਿੱਥੋਂ ਖਾਵਾਂ, ਕੀ ਕਰਾਂਗੇ, ਕਿੱਦਾਂ ਜੀਵਾਂਗੇ? ਸਾਡੀ ਜ਼ਿੰਦਗੀ ਦਾ ਸਾਨੂੰ ਕੋਈ ਭਰੋਸਾ ਨਹੀਂ ਹੈ। ਸਾਡਾ ਕੀ ਹੈ, ਕੌਣ ਸਾਡਾ ਸਹਾਰਾ ਕਰੇਗਾ, ਕੀ ਕਰੇਗਾ ਕੋਈ ਸਾਡੇ ਨਾਲ? ਹਾਂਜੀ, ਮੈਂ ਡਾਕਟਰ ਕਮਲਜੀਤ ਸਿੰਘ ਹਾਂ, ਮੈਂ ਡਿਸਟ੍ਰਿਕਟ ਇਮਿਊਨਾਈਜੇਸ਼ਨ ਆਫਿਸਰ ਅੰਮ੍ਰਿਤਸਰ ਤੋਂ ਆਇਆ। ਹਾਂਜੀ, ਕੀ ਗੱਲ ਹੋਈ ਸਰ? ਇਹ ਸਾਨੂੰ ਨਿਊਜ਼ ਆਈ ਹੈ ਜੀ, ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਇੱਕ ਵਿਅਕਤੀ ਨੂੰ ਕੱਲ੍ਹ ਟੀਕਾ ਲਗਾਇਆ ਗਿਆ ਸੀ, ਅਤੇ ਉਹਦੀ ਅੱਜ ਸਵੇਰੇ ਉਹਨੂੰ ਡੈੱਡ ਪਾਇਆ ਗਿਆ। ਰਾਤ ਤੱਕ ਉਹ ਠੀਕ ਸੀ, ਉਹਨਾਂ ਨੇ ਰਾਤੀ ਖਾਣਾ ਵੀ ਖਾਧਾ, ਠੀਕ ਠਾਕ ਸੁੱਤੇ ਨੇ, ਠੀਕ ਹੈ। ਇਹ ਹੁਣ ਅਸੀਂ ਮੌਕਾ ਦੇਖਣ ਆਏ ਹਾਂ ਵੀ ਕੀ ਕਾਰਨ ਹੈ, ਇਹਦਾ ਕਾਰਨ ਕੀ ਹੋ ਸਕਦਾ, ਅਤੇ ਇਹਦੇ ਵਾਸਤੇ ਪੁਲਿਸ ਵੀ ਇੱਥੇ ਆਈ ਹੋਈ ਹੈ। ਇਸ ਕੇਸ ਦੇ ਵਿੱਚ ਪੋਸਟਮਾਰਟਮ ਵੀ ਕਰਵਾਇਆ ਜਾਏਗਾ ਤਾਂ ਕਿ ਅਸੀਂ ਕਿਸੇ ਸਿੱਟੇ 'ਤੇ ਪਹੁੰਚ ਸਕੀਏ। ਦੇਖੋ, ਇਹ ਕਹਿਣਾ ਪ੍ਰੀਮੈਚੁਰ ਹੈ ਬਿਲਕੁਲ, ਠੀਕ ਹੈ, ਕਿ ਟੀਕੇ ਕਰਕੇ ਡੈਥ ਹੋਈ ਹੈ, ਕੋਈ ਗੱਲ ਨਹੀਂ, ਉਹ ਪੋਸਟਮਾਰਟਮ ਕਰਵਾ ਰਹੇ ਹਾਂ, ਉਹਦਾ ਪਤਾ ਲੱਗੇਗਾ ਸਾਨੂੰ। ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ? ਹਾਂਜੀ, ਹੁਣ ਇਹਨਾਂ ਦੀ ਬੋਡੀ ਜਿਹੜੀ ਹੈ ਪੋਸਟਮਾਰਟਮ ਵਾਸਤੇ ਸ਼ਿਫਟ ਕੀਤੀ ਜਾ ਰਹੀ ਹੈ। ਕੀ ਨਾਮ ਹੈ ਮੈਮ? ਮੇਰਾ ਨਾਮ ਰਾਖੀ ਬੇਦੀ ਹੈ ਜੀ। ਹਾਂਜੀ ਮੈਮ, ਕੀ ਹੋਇਆ ਜੀ? ਅਸੀਂ ਪਸ਼ੂ ਪ੍ਰੇਮੀ ਹੈ ਔਰ ਵਿੱਕੀ ਪਾਟੀਆ ਵੀ ਸਾਡੇ ਨਾਲ ਇੱਕ ਜਾਨਵਰਾਂ ਦੀ ਸੇਵਾ ਕਰਦਾ ਸੀ। ਇਹ ਕਿਤੇ ਜੌਬ ਲੱਭਦਾ ਫਿਰਦਾ ਸੀ ਤੇ ਜੌਬ ਦੇ ਲਈ ਇਹ ਕਈ ਜਗ੍ਹਾ ਗਿਆ, ਜਿੱਥੇ ਵੀ ਜਾਂਦੇ ਸੀ ਇਹਨੂੰ ਕਹਿੰਦੇ ਸੀ ਤੂੰ ਕੋਰੋਨਾ ਦੀ ਵੈਕਸੀਨ ਨਹੀਂ ਲਗਵਾਈ, ਤੂੰ ਲਗਵਾ ਕੇ ਆ। ਜਦੋਂ ਕੱਲ੍ਹ ਇਹ ਬੈਸਟ ਪ੍ਰਾਈਜ਼ ਤੇ ਗਿਆ, ਉੱਥੇ ਉਹਨੂੰ ਕਿਹਾ ਗਿਆ ਕਿ ਵੀ ਤੂੰ ਲਗਵਾਈ ਨਹੀਂ ਹੈਗੀ ਕੋਰੋਨਾ ਵੈਕਸੀਨ, ਤੂੰ ਦੁਬਾਰਾ ਲਗਵਾ ਕੇ ਆ ਜਾ ਕੇ। ਇਹ ਮਾਨਾ ਵਾਲਾ ਗਿਆ, ਇਹ ਉੱਥੇ ਵੈਕਸੀਨ ਲਗਵਾ ਕੇ ਆਇਆ। ਉਸ ਤੋਂ ਬਾਅਦ ਇਹਨੂੰ ਬੁਖਾਰ ਚੜ ਗਿਆ ਤੇ ਉਹਦੇ ਕੋਲੋਂ ਆਇਆ ਨਹੀਂ ਗਿਆ ਉੱਥੇ। ਇਹਨੂੰ ਬੇਚੈਨੀਆਂ ਹੁੰਦੀ ਰਹੀਆਂ, ਰਾਤ ਨੂੰ ਮੈਂ ਫੋਨ ਕੀਤਾ ਤੇ ਫੋਨ ਬੰਦ ਸੀ, ਸਵੇਰੇ ਦੇਖਿਆ ਇਹਦੀ ਡੈਥ ਹੋ ਗਈ ਹੈ। ਆਪਾਂ ਕੀ ਕਹਿ ਸਕਦੇ ਹਾਂ ਸਰਕਾਰ ਨੂੰ? ਸਰਕਾਰ ਕਹਿੰਦੀ ਟੀਕੇ ਲਗਾਓ ਟੀਕੇ ਲਗਾਓ ਟੀਕੇ ਲਗਵਾਓ, ਇਹ ਮਾਂ ਬਾਪ ਦਾ ਇਕਲੌਤਾ ਬੇਟਾ ਸੀ, ਇਹਦੇ ਪਾਪਾ ਬਿਲਕੁਲ ਸਹੀ ਨਹੀਂ ਹੈ, ਮਾਂ ਜਿਹੜੀ ਬਿਸਤਰ ਤੋਂ ਨਹੀਂ ਉੱਠ ਸਕਦੀ, ਮਾਂ ਬਾਪ ਦੇ ਹਾਲ ਦੇਖੋ, ਇਕਲੌਤਾ ਬੇਟਾ, ਸਾਨੂੰ ਪਤਾ ਲੱਗਿਆ ਕਿ ਉਹਦੀ ਡੈਥ ਹੋਈ ਹੈ, ਅਸੀਂ ਪਹੁੰਚੇ, ਸਾਡੀ ਟੀਮ ਪਹੁੰਚੀ ਹੈ, ਤਦੀ ਦੇ ਅਸੀਂ ਸੰਸਕਾਰ ਦੀ ਤਿਆਰੀ ਕਰ ਰਹੇ ਹਾਂ, ਇਹਨਾਂ ਦਾ ਕੋਈ ਨਹੀਂ ਹੈ। ਹੁਣ ਇਹਨਾਂ ਬਜ਼ੁਰਗਾਂ ਦਾ ਕੌਣ ਕਰੇਗਾ ਸਹਾਰਾ? ਕਿਆ ਸਰਕਾਰ ਬਣੇਗੀ ਸਹਾਰਾ ਇਹਨਾਂ ਦਾ? ਸਰਕਾਰ ਨੂੰ ਚਾਹੀਦਾ ਕਿ ਜੋ ਵੀ ਇਸ ਮਾਂ ਬਾਪ ਦੇ ਲਈ ਬਣਦਾ ਹੈ ਉਹ ਕਰਨਾ ਚਾਹੀਦਾ। ਹੁਣ ਇਹਨਾਂ ਨੂੰ ਦੱਸੋ ਮਹੀਨੇ ਦਾ ਰਾਸ਼ਨ ਕੌਣ ਪਾਊਗਾ? ਇਹ ਮੰਮੀ ਡੈਡੀ ਨੇ ਹਸਪੀਟਲ ਜਾਣਾ ਹੋਊਗਾ, ਰਾਤ ਬਰਾਤ ਨੂੰ ਬਿਮਾਰ ਰਹਿਣਗੇ, ਕਿਆ ਸਰਕਾਰ ਕੋਈ ਪ੍ਰੋਵਾਈਡ ਕਰੇਗਾ ਇਹਨਾਂ ਵਾਸਤੇ? ਕਿਹਦਾ ਕਸੂਰ ਮੰਨ ਰਹੇ ਹੋ? ਅਸੀਂ ਸਰਕਾਰ ਦਾ ਕਸੂਰ ਮੰਨਦੇ ਹਾਂ ਜੀ।
टीका लगवाने लिए कह रहे हो असीं ने टीका लगवाने दी सरकारी मुलाजमान दी तनखावां रोक दित्तियां जांदियां सरकारी मुलाजमान तनखा तो बेचारे बड़े फसे कई मर रहे हैं कई जी रहे हैं एक इकलौता बेटा ए दसो की करिए सानूं इनफॉर्मेशन आई है हमने कोई अद्धा घंटा पहले इंद्रजीत सिंह एडवोकेट ने उन्हें इनफॉर्मेशन दी भी साढ़े महल का कोई मुंडा विनोद है विक्की उन्हें कल वैक्सीन लवाई सी माना वाले तो वो सवेरे 9 बजे के करीब जी मौत हो चुकी है इन्हों शक है कि शायद वैक्सीन के कोई कोई वो इनफेक्शन हुई जी कोई हैगी हुई है मौत ये महकमे के खिलाफ जोड़े कहते भी अं कोई कंप्लेट करनी है वो कार्रवाई 174 की कर रहे हैं जो पोस्टमार्टम करवा रहे हैं जो भी रिपोर्ट आएगी वो मुताबिक जी बनती जी कानूनी कार्रवाई की जाएगी मैडिकल टीम आई है डे ने भी करना अपना अमृतसर तो गुरप्रीत सिंह की रिपोर्ट पंजाब टुडे।